ਚਮਕੌਰ ਦੀ ਗੜੀ ਅੰਦਰ ਬਾਬਾ ਅਜੀਤ ਸਿੰਘ ਜੀ ਦਸਮ ਪਿਤਾ ਤੋਂ ਜੰਗ 'ਚ ਜਾਣ ਦੀ ਆਗਿਆ ਲੈਂਦੇ ਹੋਏ ਕੀ ਕਹਿੰਦੇ ਨੇ? ਸਿਰ ਦਮਾਲਾ ਭੰਨਿਆ ਮੇਰੇ ਹੱਥ ਵਿੱਚ ਤਲਵਾਰ, ਮੈਨੂੰ ਘੋੜਾ ਖੜਾ ਉਡੀਕਦਾ, ਉਹ ਮੈਨੂੰ ਘੋੜਾ ਖੜਾ ਉਡੀਕਦਾ ਜੀ, ਤੇ ਹੋ ਕੇ ਜਾਊ ਸਵਾਰ ਜੀ, ਮੈਂ ਐਡਾ ਖੋਪੜ ਭੰਨਣੇ, ਉਹ ਜੀ ਮੈਂ ਐਡਾ ਖੋਪੜ ਭੰਨਣੇ, ਜੋ ਮਾਰੇ ਸੱਟ ਲਹਾਰ, ਉਹ ਕੀ ਤੋੜੂ ਸਾਡੇ ਹੌਸਲੇ, ਉਹ ਕੀ ਤੋੜੂ ਸਾਡੇ ਹੌਸਲੇ, ਆ ਤੀਰਾਂ ਦੀ ਪਛਾੜ ਜੀ, ਮੈਂ ਪਾੜ ਕੇ ਵੈਰੀ ਗੱਬਿਓ, ਅੱਜ ਕਰ ਦੂੰ ਠੰਡੇ ਸੀਤ ਪਿਤਾ ਜੀ, ਦੇ ਕੇ ਥਾਪੜਾ ਤੋੜ ਦੋ, ਫੜ ਕਹਿੰਦਾ ਪੋਤੀ ਅਜੀਤ, ਤੁਹਾਨੂੰ ਕਹਿੰਦਾ ਪੋਤੀ ਅਜੀਤ, ਤੁਹਾਨੂੰ ਕਹਿੰਦਾ ਪੋਤੀ ਅਜੀਤ, ਅੱਜ ਮੈਂ ਵਿੱਚ ਗੜੀ ਚਮਕੌਰ ਦੀ ਐਸੀ ਬਾਹੂਗਾ ਤਲਵਾਰ ਜੀ, ਅੱਜ ਸਣੇ ਗਰਦਣਾ ਤੋੜ ਦੂੰ, ਅੱਜ ਸਣੇ ਗਰਦਣਾ ਤੋੜ ਦੂੰ, ਮੈਂ ਵੈਰੀ ਦਾ ਹੰਕਾਰ, ਭਾਵੇਂ ਉਮਰ ਚ ਨਿੱਕਾ ਕਹਿਣ ਨੂੰ, ਨਿਰੀ ਅੰਗਾਰ, ਦੇਖੋ ਮੈਥੋਂ ਕਾਲਾ ਜਾਣ ਨੂੰ, ਦੇਖੋ ਮੈਥੋਂ ਕਾਲਾ ਜਾਣ ਨੂੰ, ਮੇਰਾ ਖੜਾ ਏ ਵੀਰ ਜਜਾਰ, ਸਾਨੂੰ ਬੱਬਰ ਸ਼ੇਰ ਬਣਾ ਗਈ, ਸਾਨੂੰ ਬੱਬਰ ਸ਼ੇਰ ਬਣਾ ਗਈ, ਤੁਹਾਡੀ ਸਿਰ ਲੈਣ ਦੀ ਰੀਤ ਪਿਤਾ ਜੀ, ਦੇ ਕੇ ਥਾਪੜਾ ਤੋੜ ਦੋ, ਤੁਹਾਡਾ ਕਹਿੰਦਾ ਪੋਤੀ ਅਜੀਤ, ਤੁਹਾਨੂੰ ਕਹਿੰਦਾ ਪੋਤੀ ਅਜੀਤ, ਤੁਹਾਨੂੰ ਕਹਿੰਦਾ ਪੋਤੀ ਅਜੀਤ, ਗਾਉਂਦੇ ਢਾਡੀ ਵਾਰ ਜੀ, ਅੱਜ ਚਾਲੀਆਂ ਹੱਥੋਂ ਦੇਖਿਓ, ਜੀ ਅੱਜ ਚਾਲੀਆਂ ਹੱਥੋਂ ਦੇਖਿਓ, 10 ਲੱਖ ਜਾਣਗੇ ਹਾਰ, ਭਾਵੇਂ ਖੇਰੂ ਖੇਰੂ ਹੋ ਗਿਆ, ਭਾਵੇਂ ਖੇਰੂ ਖੇਰੂ ਹੋ ਗਿਆ, ਸਾਡਾ ਸਰਸਾ ਤੇ ਪਰਿਵਾਰ, ਦਾਦਾ ਤੇਗ ਬਹਾਦਰ ਤੇਗ ਚੋਂ, ਦਾਦਾ ਤੇਗ ਬਹਾਦਰ ਤੇਗ ਚੋਂ, ਖੁਦ ਰਹੇ ਨੇ ਝਾਤੀ ਮਾਰ ਜੀ, ਜਗ ਯਾਦ ਰੱਖੂਗਾ ਦੇਖਿਓ, ਦੇਖਿਓ ਆ ਸਮਾਂ ਤੇ ਇਹ ਤਰੀਕ, ਪਿਤਾ ਜੀ ਦੇ ਕੇ ਥਾਪੜਾ ਤੋੜ ਦੋ, ਤੁਹਾਡਾ ਕਹਿੰਦਾ ਪੋਤੀ ਅਜੀਤ, ਤੁਹਾਨੂੰ ਕਹਿੰਦਾ ਪੋਤੀ ਅਜੀਤ, ਤੁਹਾਨੂੰ ਕਹਿੰਦਾ ਪੋਤੀ ਅਜੀਤ, ਸਾਡੇ ਸੁਣਨ ਜਕਾਰੇ ਗੱਜਦੇ, ਉਹ ਹੋ ਕੇ ਪੱਪਾ ਭਾਰ ਦੀ, ਉਹ ਪੁਸ਼ਤਾਂ ਤੱਕ ਨੀ ਭੁੱਲਦੇ, ਕੀ ਉਹ ਪੁਸ਼ਤਾਂ ਤੱਕ ਨੀ ਭੁੱਲਦੇ, ਕੀ ਹੁੰਦੇ ਆ ਸਰਦਾਰ ਜੀ, ਰਹੇ ਮੁਗਲਾਂ ਦੀ ਇਸ ਫੌਜ ਨੂੰ, ਬਸ ਮੰਗੇ ਸਿਰਾਂ ਦੀ ਫੀਸ, ਪਿਤਾ ਜੀ ਦੇ ਕੇ ਥਾਪੜਾ ਤੋੜ ਦੋ, ਤੁਹਾਡਾ ਕਹਿੰਦਾ ਪੋਤੀ ਅਜੀਤ, ਤੁਹਾਨੂੰ ਕਹਿੰਦਾ ਪੋਤੀ ਅਜੀਤ, ਤੁਹਾਨੂੰ ਕਹਿੰਦਾ ਪੋਤੀ ਅਜੀਤ।